सत श्री अकाल टीवी पंजाब देख रहे दर्शकों का स्वागत, मैं हाँ दीपिका खोसला। इस वेले अहम खबर तुहाडे नाल सांझी कर रहे हैं। हड़ां नूं लै के सियासत लगातार गरमाई हुई है। जी हाँ, एक पासे राहत कारजा की गल की जा रही है तो दूसरे ही पासे सियासी धिरां जो ने एक दूसरे उत्ते हल्ला बोलदियां होईयां भी नज़र आ रही ने। जेकर गल कांग्रेस की की जाए तो लगातार सत्ता धिर नूं घेरदी हुई नज़र आ रही है कांग्रेस, और हुण रवनीत बिट्टू दे वल्लों आम आदमी पार्टी के विधायक ते आम आदमी पार्टी की सरकार की कारगुजारी सवालों के घेरे में खड़ा किया है। कि कुछ कह रहे हैं रवनीत बिट्टू, आओ सुनते हैं। देखो, अज सारे पंजाब के जोड़े हालात ने मीह करके, पानी करके, हड़ करके, वक् बन टुटना बड़े ही नाजुक हालात ने। वह हालात क्यों ने? क्योंकि अनजाण सरकार आप चुन ली, ना समझ लोग ने जोड़े वो सत्ता च आ गए। चलो पंजाब की गल बाद करा, जोड़ा लुधियाना वो मैं गल जरूर थोड़े साझी करूँगा बी की नाकामी रही, क्यों ये पंजाब का जोड़ा मैं कहना 5% मीह है जोड़ा वो साढ़े लुधियाने नहीं पिया। तुम आप देख लो, भावे सारे पासे मीह पिया, लुधियाने तो मीह पई ही नहीं, कणी नहीं पई कोई। अगे भी परमात्मा सुख शांति रखे। हुण मैं आना भी ये हालात बने क्यों, ये अनजाण बंदियां ने हालात बनाए क्यों। अगे मैं MP पहला आनंदपुर साहब तो रहा, श्री आनंदपुर साहब तो फिर लुधियाने दूजी बार तुसी चुने। मेरे नाल मेरे MLA साहबान साढ़े चारों पंजों हल्कों के काम करते, थले सारे कौंसलर साहबान अपने अपने वार्ड का काम करते, तो उन्होंने पता सी भी लोकल एक एक गली तो महल्ले की प्रॉब्लम आती है, की समस्या आती है। हुण इन्होंने की किया, अज किन्ने महीने तकरीबन जलंधर जां अमृतसर की गल करिए, उन्होंने तो तकरीबन साल ही होने वाला, साढ़े भी 6 महीने तो उत्ते जिहड़ा है वह कारपोरेशन है नहीं, ना कोई मेयर आ, ना कोई काउंसलर आ, तो ना कोई इस गल वर ध्यान दे रहा। हुण हुंदा की सी, जदों भी बरसातों तो पहला सारे काउंसलर सारे अपने अपने ऑफिसर नूं बिठा के वह बहिंदे सी, ते सानूं इह गल कहिंदे सी वी जी इन्ना पैसा लगना तां असीं पाणी तो बचांगे, साढ़े महल्लियां दे विच पाणी ऐ वड़ सकदा, असी उत्थे मेयर नूं बिठाउणा, मेयर दे नाल सारे काउंसलर ने गल करनी, ऑफिसर दी ड्यूटियां लाउणियां, उन्हां दा फंड उन्हां दा पैसा है जिहड़ा उन्हां नूं पहिलां मिल जाणा। उन्होंने अपने अपने एरिए चाहे किसी ने छोटी कोई मशीन लवानी, चाहे किसी ने कोई मतलब जिहड़ियां सक्शन मशीनां है सीवरेज साफ करन वालियां, चाहे पोकलैन मशीनां ने ये लाउणियां, वह सारा कुछ ठीक करते सी। हुण इन्हां दे मैं ऑन रिकॉर्ड कहण लग्या, एक भी मीटिंग, क्योंकि जे थले इलैक्शन तो भजे हुए ने डरदे आ, क्योंकि असी कुछ दे नहीं सके, जिहड़े वादे कीते आ इलैक्शन कराउंदे नहीं, तो आ नुकसान जिहड़ा एडा वड्डा ये हो गया सारे शहरां च ही आए हुए आ। लुधियाने च हुण तुसीं अंदाजा लाओ, सब तो पहला जदों कारपोरेशन दीआं मीटिंगां होण तो बाद एक जिहड़े नाल बुढ़े दरिया के नाल नाल लोग रहिंदे आ, उन्होंने सब ने देखी इरीगेशन महकमे तो एक ड्रैग लेन मशीन आउंदी आ, तो हर वार कारपोरेशन इरीगेशन महकमे तो सरकारां दे काम हुंदे अपने अपने, वह मशीन लेंदी सी, वह मशीन का काम की सी, वह मशीन पहला तो बुढ़ा दरिया जिहड़ा पिछों, क्योंकि बहुत उत्तों मलवा गंद जड़ियां बूटियां बड़ा कुछ आउंदा है पानी दे नाल नाल, उहदे नाल जिहड़ी ये मशीन सी जिहड़ी मैं ड्रैग लेन मशीन की गल करदा इरीगेशन महकमे की, ये एक बकट टाइप मशीन उत्थे तुसीं चलदी देखी होनी है सारिया ने, मीडिया वालिया ने भी, वो जदों लगती सी थल्यों एक तो सफाई तो करती करती सी, एक नाल नाल जिहड़ा भी गंद सी चक के बाहर कढ दिंदी सी, जिहदे नाल बुढ़ा दरिया नाला जिहड़ा है वह डूंगा भी हो जांदा सी, ते जिहड़ा गंद सी वह भी कढ़िया जांदा सी। हुण ये एक जनाब ने, अजे कि मैं ये गल बाद च करना चाहुंदा सी, एक MLA ने सेंट्रल तो जिन्हां दा नाम पप्पी प्राशर जी है, वह मीडिया वाला अबला तो मीडिया वाले भी पता नहीं क्यों ये गल्लां करदे आ, मैं एक भी कितने अपना बयान नहीं दिता भी पप्पी प्राशर जी दुध के पैकेट वंडदे आ, क्यों वंडदे आ, वंडण दुध के पैकेट उन्हां दी ड्यूटी आ, लोगों ने चुनिया उन्होंने, मैं किसी ने भी कहा, पर मीडिया वाले उन्हें कह रहे आ भी दुध के पैकेट बारे बिट्टू जी थोनों पुछ रहे, मैं बिल्कुल कितने ये इन्ने अनजाण बंदे पहले कितने वेरीफाई तो कर, देख तो सही भी किसी का कोई बयान आया है, बिना सोचे समझे तो जवाब देने लग जाते। हुण जदों तुसीं गल कही आ, ये पब्लिक
प्लेटफॉर्म से गल आ, मैनू भी कहनी पेगी गल, दुध के पैकेट 100 बार वंडो, थोड़ी ड्यूटी है, थोनू लोगों ने गलती कर ली बना के, हुण करन की। हुण तुसीं उत्थे दो तीन गल्लां कहीआं, एक तुसीं बार बार जिक्र कर रहे हो फेंसिंग दे 14 करोड़ रुपए की, तो तुसीं आरोप ला रहे हो साढ़े नुमाइंदियां ते भी ये 14 करोड़ रुपया 11 करोड़ रुपया विचों खा गए, तो जिहड़ी ये फेंसिंग आ 14 करोड़ की लगी हुई स्मार्ट सिटी चों, इहदा करके जी असीं वड्डे नाले नूं साफ नहीं कर सके। हुण तुसीं मीडिया वाले होर लोग एक एक गल का इन्हां तों जवाब मंगण, जनाबियाली MLA साहब, पहला तो जोड़ा 14 करोड़ रुपया वह खर्च ही नहीं होया 14 करोड़ हजे, तो वो होर मैं दस दिना जोड़ा खर्च पैसा होया साढ़े तकरीबन जोड़ा 7 करोड़ रुपया खर्च होया, वो 7 करोड़ चो फेंसिंग 3 करोड़ जी कांग्रेस पार्टी की जो सरकार सी, साढ़े MLA सवान सी संजय तलवार, डावर जी, आशू जी, पांडे जी, इन्होंने कदे पत्थर नहीं है लवाए सी अपने नीह पत्थर, पर तुसीं मुख्यमंत्री तो लिया के ये बुढ़े नाले नूं डूंगा करन दे फेंसिंग दे पत्थर लवाए, ते तुसीं वो 7 करोड़ चों 3 करोड़ साढ़े वेले खर्च होया सी, 4 करोड़ थोड़ी जो 22 च सरकार बन गई, 4 करोड़ रुपये की फेंसिंग तुसीं लवाई आ, किसी होर ने नहीं लवाई, तो हुण अंदाजा ला लो भी किने पैसा इहदे चों खा लिया, जो लग्या ही हजे 14 करोड़ रुपया है नहीं, हजे तो अद्धा लग्या है, अद्धे दे विचों तुसीं कहने हो पूरा पैसा जिहड़ा खा लिया। भाई साहब तुसीं 17 महीने तो सरकार चों, तुसीं इहनूं हटाओ, इहनूं ढाओ फेंसिंग, यह तो सिर्फ इस करके लाई सी भी सिर्फ कि इहदे नाल गंद जिहड़ा अंदर जाणो, सिटदे आ गंद, वह गंद अंदर ना जाए, तो जिथे भी पुली बनी आ, जिथे भी कोई पुल बनिया है, उहदे उत्ते साधन रखे गए सी, ये कोई एवें बह के किसी ऑर्डर नहीं हो गया, टैक्नीकल जिहड़े लोग ने चंडीगढ़ तो लैके, दिल्ली तो लैके, लुधियाने तो लैके, उन्होंने इस दीआं ड्राइंगां तैयार करके आखिर 650-700 करोड़ रुपए का प्रोजैक्ट, यह अलग 14 करोड़ रुपया सी दिता है, आखिर जे उन्होंने ये बनाया तो कुछ सोच समझ के बनाया हो भी, जिहड़ियां भी मशीनरी आ, क्योंकि जिहड़ा कुछ फसना है वह पुली थले, पुलों थले, उन्होंने थले फसना है, ये गंद असी सिटन रोकिया सी, ते पुलों तो उत्थों तुसीं सफाई करवाउणी सी, जिहड़ा कि तुसीं कराई नहीं, तुसीं इक्को टीचा रखिया, मैं थोनू पहला कहा आ जिहड़ा शुकनी MLA आ जिहदे घर कल लोग गालां कढ रहे सी, वह MLA बड़ा हिक ठोक के कह रहा सी, ये 55 करोड़ रुपया कल्ला जिदे नाल ये सफाइया होनिया सी, जिदे नाल मशीना लैनिया सी, जिन्हां दे करके पानी वड़िया, चाहे ढोके महल्ले की गल कर लीए, चाहे होर 2-3 महल्लों की गल कर लीए, ये सारा एक MLA की गलती आ, जिन्होंने 55 करोड़ रुपया शकनी अर्गिया ने जलंधर जान देता, पप्पी अर्गिया ने जलंधर जान देता, जे अज वो 55 करोड़ इत्थे लाया हुंदा, ये गल्लां मारदे अज पानी च फिर के, ये कम MLA खुशी ना अपनी ना जो मर्जी करे, बहुत NGOs ने जिहड़ियां दुध पहुँचा दिंदियां, जिहड़े सेवा कर दिंदे आ, थोड़ा कम की सी, तुसीं MLA चुने क्यों गए हो, MLA दा मतलब पता की है पूरा, इहदे कम देखियो भी की ने, तुसीं पहलां बह के ये मीटिंगां करनियां सी सारिआं ने, 6 दे 6 MLA ने भी भाई कमिश्नर नाल, DC नाल, इंप्रूवमेंट ट्रस्ट दे ऑफिसर चेयरमैन जितों पैसा लेना सी, तुसीं रखदे मीटिंगां भी आ पॉइंट जिहड़ा ए आ कवर करना, मीत तो पहलां आ इत्थे दवाई छिड़कणी, हुण अगे देख लिओ हाल की होना, तुसीं कोई दवाई नहीं छिड़की किसी बीमारी नूं रोकण लई। दूजी गल, तुसीं ये सानू कह रहे हो, सानू दसोंगे, 2 दिन तुसीं पैकेट लैके दुध दे फिर के, गल सुन लो कन्न खोल के, साढ़े MLA जिदे विच डावर साहब, जिदे विच पांडे साहब, जिदे विच आशू जी मंत्री, जिदे विच संजय तलवार जी, तुसी 2 दिनों की गल करते हो, 2 दिन ताजपुर रोड की, मैं ईस्ट की गल करना, किमें 200 झुग्गी तरह तरह लोग कर रहे हैं, किसी नूं पानी नहीं, किसी नूं रोटी नहीं, 1 साल 1.25 साल पहली कोविड की लहर, पहली कोविड की लहर, क्योंकि भुल जाने हो,
ਤੇ ਦੂਜੀ ਲਹਿਰ ਇੱਕ ਸਾਲ ਲਗਾਤਾਰ ਸਾਰੇ ਪੰਜਾਬ ਨੂੰ ਤੇ ਮੈਂ ਲੁਧਿਆਣੇ ਦੀ ਗੱਲ ਕਰਦਾ ਐ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ ਇਹ ਕਹਿੰਦੇ ਆ ਨਾ ਵੀ ਕਿੱਥੇ ਸੀ ਇਹ ਕਿੱਥੋਂ ਆ ਜਾਂਦੇ ਆ ਉਦੋਂ ਤੁਸੀਂ ਕਿੱਥੇ ਸੀ ਮਹਾਰਾਜ ਤੁਸੀਂ ਕਿੱਥੇ ਸੀ ਲੋਕ ਤੁਹਾਡੇ ਭਰਾ ਸ਼੍ਰੀ ਸਾਡੇ ਨਾਲ ਹੀ ਕਾਉਂਸਲਰ ਸੀ ਜਦੋਂ ਕੰਮ ਕਰਦੇ ਸੀ ਸਾਰੇ ਘਰ ਘਰ ਇੱਕ ਵੀ ਲੁਧਿਆਣੇ ਦਾ ਬੰਦਾ ਡੈਥ ਹੋਣਾ ਤਾਂ ਬਹੁਤ ਦੂਰ ਦੀ ਗੱਲ ਆ ਤੁਹਾਡਾ ਕੇਜਰੀਵਾਲ ਫੇਲ ਹੋ ਗਿਆ ਦਿੱਲੀ ਸਾਰੇ ਦਿੱਲੀ ਦੇ ਬੰਦੇ ਅਸੀਂ ਇੱਥੇ ਹਜ਼ਾਰਾਂ ਲੋਕ ਸਾਂਭੇ ਹਸਪਤਾਲਾਂ 'ਚ ਜਿਹੜੀਆਂ ਤੁਸੀਂ ਗੱਲਾਂ ਮਾਰਦੇ ਹੋ ਆ ਟੋਪੀਆਂ ਪਾ ਕੇ ਕੇਜਰੀਵਾਲ ਵਾਲੀਆਂ ਦਿੱਲੀ ਹਾਹਾਕਾਰ ਮੱਚ ਗਿਆ ਸੀ ਅਤੇ ਸਾਡੇ ਐਮਐਲਏਆਂ ਨੇ ਮੈਂ ਹਿੱਕ ਠੋਕ ਕੇ ਗੱਲ ਕਹਿਣਾ ਜਿਹੜਾ ਤੁਸੀਂ ਕਹਿੰਦੇ ਹੋ ਨਾ ਰਵਾਇਤੀ ਪਾਰਟੀਆਂ ਰਵਾਇਤੀਆਂ ਪਾਰਟੀ ਨਹੀਂ ਇਹ ਸੇਵਾ ਭਾਵਨਾ ਵਾਲੇ ਲੋਕ ਨੇ ਜਿਨ੍ਹਾਂ ਨੇ ਆਜ਼ਾਦੀ ਦੇਸ਼ ਨੂੰ ਦਵਾਈ ਅਤੇ ਅੱਜ ਦੇਸ਼ ਇੱਕ ਇੱਕ ਬੰਦੇ ਨੂੰ ਇਹ ਮਹਾਂਮਾਰੀ ਸੀ ਕਿਸੇ ਦਾ ਇਹ ਕੋਈ ਦੁਨੀਆਂ 'ਚ ਸੀ ਸਾਡੇ ਐਮਐਲਏਆਂ ਨੇ ਗੁਰਦੁਆਰਾ ਸਾਹਿਬ ਜਾ ਕੇ ਮੰਦਰਾਂ 'ਚ ਜਾ ਕੇ ਗਿਰਜਿਆਂ 'ਚ ਜਾ ਕੇ ਮਸਜਿਦਾਂ 'ਚ ਜਾ ਕੇ ਹਰ ਲੋਕਾਂ ਨੂੰ ਰੱਖਿਆ ਜਿੱਥੇ ਵੀ ਕਿਸੇ ਨੂੰ ਕੋਈ ਸ਼ੈੱਡ ਮਿਲੇ ਚਾਹੇ ਉਹ ਰਾਧਾ ਸਵਾਮੀ ਡੇਰੇ ਦੇ ਸੀ ਚਾਹੇ ਕਿਸੇ ਹੋਰ ਸੈਕਟਰ ਦੇ ਸੀ ਉਹਦੇ ਵਿੱਚ ਮੰਜੇ ਲਾ ਕੇ ਰੋਜ਼ਾਨਾ ਉੱਥੇ ਸੇਵਾ ਕਰਦੇ ਸੀ ਅਤੇ ਉਸ ਹੋਸਪਿਟਲਾਂ ਦੇ ਵਿੱਚ ਵੀ ਜਿੱਥੇ ਡਾਕਟਰ ਵੀ ਜਾਣੋ ਤੁਹਾਨੂੰ ਯਾਦ ਹੋਣਾ ਡਾਕਟਰ ਵੀ ਜਾਣੋ ਮਨਾ ਕਰ ਗਏ ਸੀ ਪਹਿਲਾਂ ਮੈਨੂੰ ਯਾਦ ਆ ਸਾਡੀ ਬਹੁਤ ਵੱਡੀ ਸੰਗਤ ਆ ਜਿਹੜੀ ਉਹ ਉੱਧਰੋਂ ਆ ਗਈ ਗੁਰਦੁਆਰਾ ਸਾਹਿਬ ਸਾਡੇ ਪਟਨਾ ਸਾਹਿਬ ਤੋਂ ਜਾਂ ਨੰਦੇੜ ਸਾਹਿਬ ਤੋਂ ਸੀ ਅਤੇ ਕਿਤੇ ਜਗ੍ਹਾ ਨਾ ਮਿਲੇ ਅਸੀਂ ਸਾਨੂੰ ਪਤਾ ਉਸ ਵੇਲੇ ਕਿਵੇਂ ਅਸੀਂ ਪ੍ਰਬੰਧ ਕਰਕੇ ਸਭ ਤੋਂ ਵੱਡਾ ਜ਼ਿਲ੍ਹਾ ਸੀ ਅਤੇ ਸਾਡੇ ਐਮਐਲਏਆਂ ਨੇ ਮਾਸਕ ਲਾਏ ਬਗੈਰ ਮੈਂ ਨਹੀਂ ਇਹ ਕਹਿੰਦਾ ਕੋਈ ਪਰ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਸਾਡੀ ਜਾਨ ਜਾਂਦੀ ਹੈ ਚਲੀ ਜਾਵੇ ਕਈ ਐਮਐਲਏ ਸੰਜੇ ਤਲਵਾਰ ਦੇ ਪਰਿਵਾਰ ਦੇ ਵਿੱਚ ਨੁਕਸਾਨ ਵੀ ਹੋਇਆ ਇਹਦੇ ਵਜ੍ਹਾ ਨਾਲ ਅਤੇ ਸਭ ਨੂੰ ਕੋਵਿਡ ਹੋਇਆ ਪਰ ਲੋਕਾਂ ਦਾ ਸਾਥ ਨਹੀਂ ਛੱਡਿਆ ਇੱਕ ਦਿਨ ਨਹੀਂ ਦੋ ਦਿਨ ਨਹੀਂ ਪੂਰਾ ਸਵਾ ਸਾਲ ਸਾਲ ਅਤੇ ਉਦੋਂ ਬਾਅਦ ਦੂਜੀ ਲਹਿਰ ਕੋਵਿਡ ਦੀ ਸਭ ਤੋਂ ਵੱਧ ਰਿਕਾਰਡ ਆ ਵੈਕਸੀਨੇਸ਼ਨ ਕਿੱਥੇ ਹੋਈ ਸਭ ਤੋਂ ਨੰਬਰ ਵਨ ਵੈਕਸੀਨੇਸ਼ਨ ਰਿਕਾਰਡ 'ਤੇ ਸਾਡੇ ਭਾਰਤ ਭੂਸ਼ਣ ਆਸ਼ੂ ਮੰਤਰੀ ਜੀ ਅੱਜ ਕੁਛ ਵੀ ਕੁਛ ਕਹਿ ਲਓ ਤੁਸੀਂ ਸਭ ਤੋਂ ਵੱਧ ਵੈਕਸੀਨੇਸ਼ਨ ਉਹਨਾਂ ਨੇ ਆਪਣੇ ਇੱਥੇ ਲੁਧਿਆਣੇ 'ਚ ਕਰਾਈ ਉਦੋਂ ਬਾਅਦ ਲੁਧਿਆਣੇ 'ਚ ਸਭ ਤੋਂ ਵੱਧ ਪ੍ਰਵਾਸੀ ਕਿਉਂਕਿ ਬਹੁਤ ਵੱਡੀਆਂ ਫੈਕਟਰੀਆਂ ਨੇ ਕਿੱਥੇ ਸੀ ਉਹ ਪ੍ਰਵਾਸੀ ਲੁਧਿਆਣੇ 'ਚ ਫੋਟੋ ਆ ਗਈਆਂ ਵੀ ਪ੍ਰਵਾਸੀ ਸੜਕਾਂ 'ਤੇ ਤੁਰੇ ਜਾ ਰਹੇ ਆ ਅਤੇ ਸਾਰੇ ਹੀ ਸਾਡੇ ਐਮਐਲਏਆਂ ਨੇ ਇਕੱਲੇ ਇਕੱਲੇ ਨੇ ਬੱਸਾਂ ਦਾ ਪ੍ਰਬੰਧ ਕੀਤਾ ਗੱਡੀਆਂ ਦਾ ਕੀਤਾ ਇਹ ਯਾਦ ਨਹੀਂ ਤਾਂ ਉਸ ਵੇਲੇ ਦੇ ਸਾਰੀਆਂ ਚੈਨਲਾਂ 'ਤੇ ਕਿਤੇ ਜਿਹੜੇ ਚੱਲ ਰਹੇ ਸੀ ਕਿਉਂਕਿ ਮੀਡੀਆ ਵਾਲੇ ਵੀ ਉਸ ਵੇਲੇ ਬਹੁਤ ਡਰ ਗਏ ਸੀ ਅਸੀਂ ਬਾਹਰ ਕਹਿਣਾ ਵੀ ਆਓ ਅਤੇ ਉਹਨਾਂ ਨੇ ਕਿਹਾ ਨਹੀਂ ਇਹ ਬਿਮਾਰੀ ਦਾ ਇਲਾਜ ਨਹੀਂ ਡਰ ਨਹੀਂ ਕੋਈ ਪਰ ਫਿਰ ਵੀ ਬਹੁਤ ਮੀਡੀਆ ਵਾਲਿਆਂ ਨੇ ਹਿੰਮਤ ਕੀਤੀ ਮੂਹਰੇ ਆ ਕੇ ਅਤੇ ਤੁਹਾਨੂੰ ਯਾਦ ਹੋਣਾ ਰੇਲਵੇ ਸਟੇਸ਼ਨ 'ਤੇ ਕਿਵੇਂ ਬਾਹਰ ਲਾਈਨਾਂ ਲੱਗੀਆਂ ਹੁੰਦੀਆਂ ਸੀ ਅਤੇ ਕਿੰਨੇ ਕਿੰਨੇ ਦਿਨ ਟ੍ਰੇਨਾਂ ਚਲਵਾ ਕੇ ਉੱਥੇ ਲੰਗਰ ਦੇ ਪ੍ਰਬੰਧ ਕੀਤੇ ਉੱਥੇ ਰੋਟੀ ਦੇ ਪਾਣੀ ਦੇ ਪ੍ਰਬੰਧ ਕੀਤੇ ਕਿਉਂਕਿ ਤਿੰਨ ਤਿੰਨ ਦਿਨ ਅੱਗੇ ਜਾਣਾ ਸੀ ਟ੍ਰੇਨਾਂ 'ਚ ਨਾਲ ਉਹਨਾਂ ਨੂੰ ਹੋਰ ਸਮਾਨ ਦਿੱਤਾ ਤੁਸੀਂ ਤਾਂ ਯਾਰ ਮਿੰਟ 'ਚ ਭੁੱਲ ਜਾਂਦੇ ਹੋ ਇਹ ਰਵਾਇਤੀ ਪਾਰਟੀਆਂ ਇੱਕ ਗੱਲ ਸੁਣੀ ਇੱਕ ਰਵਾਇਤੀ ਪਾਰਟੀਆਂ ਇਹ ਤੁਹਾਨੂੰ ਯਾਦ ਹੋ ਤੁਸੀਂ ਮੇਰੇ 'ਤੇ ਗੱਲ ਕਰਦੇ ਹੋ ਪ੍ਰਾਸ਼ਰ ਸਾਹਿਬ ਇੱਕ ਸਾਲ ਇਸ ਵਾਰ ਕੁਦਰਤੀ ਗੱਲ ਆ ਜਿਹੜਾ ਇਸ ਵਾਰ ਜਿਹੜੇ ਸਰਕਾਰ ਜਦੋਂ 19 ਚੋਂ ਬਣੀ ਜਦੋਂ ਤੀਜੀ ਵਾਰ ਮੈਂ MP ਬਣਿਆ ਬਹੁਤ ਵੱਡੀ ਕਰੋਪੀ ਇਸ ਵਾਰ ਸਾਰੇ ਦੇਸ਼ 'ਚ ਰਹੀ ਆ ਜਦੋਂ ਦੀ ਇਹ 19 'ਚ ਦੂਜੀ ਮੋਦੀ ਸਾਹਿਬ ਦੀ ਸਰਕਾਰ ਬਣੀ ਆ ਪਹਿਲੇ ਬਣਦੇ ਹੀ ਕੋਵਿਡ ਦੇ ਨਾਲ ਅਸੀਂ ਜੂਝਦੇ ਰਹੇ ਨਹੀਂ ਤਾਂ ਮੈਂ ਤੁਹਾਨੂੰ ਸਾਰੀਆਂ ਹੋਸਪਿਟਲਾਂ ਦੀਆਂ ਜਦੋਂ ਅਸੀਂ ਵਿੱਚ ਜਾ ਕੇ ਜਿੱਥੇ ਡਾਕਟਰ ਵੀ ਕਹਿੰਦੇ ਸੀ ਨਾ ਜਾਓ ਆ ਸੰਜੇ ਤਲਵਾਰ ਦੇ ਇੱਕ ਹੋਸਪਿਟਲ ਸੀ ਉੱਥੇ ਤੁਹਾਨੂੰ ਵੀਡੀਓ ਭੇਜ ਦਾਂਗੇ ਐਡੀ ਵੱਡੀ ਇੱਥੇ ਆ ਮੈਂ ਆਪਣੇ ਘਰ ਦੇ ਨਾਲ ਹੀ ਆ ਸਾਡਾ ਸਕੂਲ ਜਿੱਥੇ ਅਸੀਂ 60-60 ਲੱਖ ਰੁਪਏ ਦੀਆਂ ਮਸ਼ੀਨਾਂ ਮੰਗਵਾਉਣੀਆਂ ਪਈਆਂ ਇੱਕਦਮ ਕੱਪੜੇ ਧੋਣ ਨੂੰ ਕਿਉਂਕਿ ਮਰੀਜ਼ ਤਾਂ ਭਰਤੀ ਕਰ ਲਏ ਹਜ਼ਾਰਾਂ 'ਚ ਮੁੜ ਕੇ ਉਹਨਾਂ ਨੂੰ ਉਹੀ ਕੱਪੜੇ ਨਹੀਂ ਦੇ ਸਕਦੇ ਸੀ ਉਹ ਕੋਈ ਕਿਸੇ ਕੱਪੜਿਆਂ ਨੂੰ ਕਿਤੇ ਹੋਰ ਰੱਖ ਨਹੀਂ ਸਕਦੇ ਸੀ ਉਹ ਮਸ਼ੀਨਾਂ ਲਾਈਆਂ ਇਹ ਵੀ ਪਤਾ ਸੀ ਉਹ ਮਾਂ ਮਸ਼ੀਨਾਂ ਦਾ ਬਣਨਾ ਕੁਛ ਨਹੀਂ ਪਰ ਉਸ ਵੇਲੇ ਲੋੜ ਤੁਸੀਂ ਮੇਰੇ ਦੀ ਗੱਲ ਕਰਦੇ ਹੋ MP ਲੈਂਡ ਫੰਡ 'ਚੋਂ ਪਹਿਲੀ ਗੱਲ ਤਾਂ ਸਾਡਾ ਬੰਦ ਕਰਤਾ ਸਾਰਾ ਪ੍ਰਾਈਮ ਮਿਨਿਸਟਰ ਨੇ ਵੀ ਉਹ 5-5 ਕਰੋੜ ਰੁਪਈਆ ਜਿਹੜਾ ਇਸ ਸਾਲ ਦਾ ਉਹ ਰਿਲੀਫ ਫੰਡ 'ਚ PM ਰਿਲੀਫ ਫੰਡ 'ਚ ਚਲਾ ਗਿਆ ਉਹ ਯੋਗਦਾਨ ਕਿਉਂਕਿ ਉਹ ਲੋਕਾਂ ਨੇ ਸਾਨੂੰ ਬਣਾਇਆ ਸੀ ਮੇਰਾ ਨਹੀਂ ਸੀ ਲੋਕਾਂ ਦਾ ਉਦੋਂ ਬਾਅਦ 3-3 ਕਰੋੜ ਰੁਪਈਆ ਅਸੀਂ ਉਹਦੇ ਵਿੱਚੋਂ ਜਿਹੜੀਆਂ ਵੀ ਚੀਜ਼ਾਂ ਕਿਤੇ ਵੈਕਸੀਨੇਸ਼ਨ ਦੀ ਲੋੜ ਸੀ ਕਿਉਂਕਿ ਉਸ ਵੇਲੇ ਵੱਡੀ ਪ੍ਰੋਬਲਮ ਇੱਕ ਆਕਸੀਜਨ ਦੀ ਆ ਗਈ ਸੀ ਅਸੀਂ ਹਰ ਹਸਪਤਾਲ ਦੇ ਵਿੱਚ ਆਕਸੀਜਨ
ਦੇ ਲਈ ਮਸ਼ੀਨਾਂ ਪ੍ਰੋਵਾਈਡ ਕੀਤੀਆਂ, ਉਹ ਵੀ ਤੁਸੀਂ ਦੇਖ ਲਿਓ। ਹਰ ਹਸਪੀਟਲ 'ਚ ਉਸ ਵੇਲੇ ਕਿਉਂਕਿ ਆਕਸੀਜਨ ਦੀ ਪਹਿਲਾਂ ਲੋੜ ਨਹੀਂ ਸੀ ਕਦੇ ਇੰਨੀ, ਪਰ ਇਹ ਬਿਮਾਰੀ ਐਸੀ ਸੀ ਵੀ ਇੱਕਦਮ ਆਕਸੀਜਨ ਘੱਟਦੀ ਸੀ ਸਾਰੇ ਹਸਪਤਾਲਾਂ 'ਚ, ਉਹ ਪ੍ਰਬੰਧ ਕੀਤੇ। ਬੜੀ ਛੋਟੀ ਸੋਚ ਆ। ਦੂਜੀ ਗੱਲ ਤੁਸੀਂ ਕੀਤੀ, ਮੈਂ ਇਹ 'ਚ ਕੋਵਿਡ 'ਤੇ ਪਹਿਲਾਂ ਆ ਜਾਂ, ਪਹਿਲਾਂ ਮੈਂ ਤੁਹਾਡਾ ਜਵਾਬ, ਤੁਸੀਂ ਇਹ ਗੱਲ ਕਹੀ 299 ਲੈ ਕੇ ਫਿਰਦੇ ਹੋ ਜੀ, ਫਿਰਦੇ ਹਾਂ ਫਿਰ ਜਿਹੜਾ ਦੇਖੋ, ਜੇ ਮੈਂ ਕਿਸੇ ਦਾ ਤੁਸੀਂ ਕਿਹਾ ਫੋਨ ਨਹੀਂ ਚੱਕਦਾ ਜੀ, ਇੱਥੇ ਕਦੇ ਆਉਂਦਾ ਨਹੀਂ, ਫਿਰ ਆਪਣੀਆਂ ਚੀਕਾਂ ਕਿਉਂ ਸਾਰਿਆਂ ਦੇ ਨਿਕਲੀਆਂ ਰਹਿੰਦੀਆਂ? ਕਿਉਂ ਚੂੰ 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 ਬਿੱਟੂ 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 ਕਰਦੇ ਰਹਿੰਦੇ ਹੋ? ਕਿਉਂ ਕਿਉਂ ਤੁਹਾਡੇ ਜਵਾਨ 'ਚੋਂ ਹੋਰ ਕੋਈ ਨਾਂ ਨਹੀਂ ਨਿਕਲਦਾ? ਬਈ ਮੈਂ ਤਾਂ ਲੋਕਾਂ 'ਚ ਕਦੇ ਆਇਆ ਨਹੀਂ, ਲੋਕਾਂ ਦੇ ਨਾਲ ਮੈਂ ਕਦੇ ਗੱਲ ਨਹੀਂ ਕਰਦਾ, ਅਤੇ ਤੁਹਾਡੀ ਕੋਈ ਜਾਨ ਸੁੱਕੀ ਰਹਿੰਦੀ ਆ ਹਰ ਵੇਲੇ, ਸ਼ੁਕਨੀ ਤੋਂ ਲੈ ਕੇ ਹੁਣ ਤੁਹਾਡਾ ਨੰਬਰ ਆ ਗਿਆ, ਹਾਏ ਬਿੱਟੂ ਹਾਏ ਬਿੱਟੂ, ਨੀਂਦ ਆਉਂਦੀ ਹੈ ਕਿ ਨਹੀਂ, ਕਿ ਬਿੱਟੂ ਹੀ ਦੇਖਦਾ ਰਾਤ ਨੂੰ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਕੁਛ ਨਹੀਂ ਕਹਿੰਦਾ, ਤੁਸੀਂ ਮੈਥੋਂ ਐਂ ਕਿਉਂ ਘਬਰਾਉਂਦੇ ਹੋ? 299 ਮੈਂ ਤੁਹਾਡੇ ਲਈ ਥੋੜ੍ਹੀ ਰੱਖੇ ਹੋਏ ਆ, ਸਰਕਾਰ ਨੇ ਦਿੱਤੇ ਆ। ਇਹ ਭਾਈ ਸਾਹਿਬ ਤੁਸੀਂ ਕਹਿੰਦੇ ਹੋ ਆ ਪਾਣੀ ਦੀ ਗੱਲ, ਪਾਪੀ ਜੀ ਗੋਲੀਆਂ ਤੋਂ ਨਹੀਂ ਡਰੇ, ਗੋਲੀਆਂ ਦੇ ਮੀਂਹ ਪੈਂਦੇ ਅੱਜ ਤੱਕ, ਇਹ ਤਾਂ ਪਾਣੀ ਆ ਨਾ, ਗੋਲੀਆਂ ਦਾ ਮੀਂਹ ਪੈਂਦਾ ਸੀ, ਗੋਲੀਆਂ ਦਾ ਮੀਂਹ ਜਦੋਂ ਅਸੀਂ ਆਪਣੇ ਉਮਰ 'ਚ ਸੀ, ਜਵਾਨ ਸੀਗੇ, 18-19 ਸਾਲ ਦੇ ਸੀ, ਅਤੇ ਕਦੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ, ਤੁਸੀਂ ਕਿਹੜੀ ਗੱਲ ਕਰਨ ਲੱਗ ਗਏ? ਅਤੇ ਗਨਮੈਨ ਇਹ ਸਰਕਾਰਾਂ ਦੇ ਦਿੱਤੇ ਹੋਏ ਆ, ਅਤੇ ਜਿਹੜੇ ਤੁਸੀਂ 2-4 ਲਈ ਫਿਰਦੇ ਹੋ, ਉਹ ਵੀ ਮੈਂ ਦੇਖ ਰਿਹਾ ਸੀ ਵੀਡੀਓ ਪਾਈ ਰਾਤ ਨੂੰ, ਪਤਾ ਨਹੀਂ ਕਿਸ ਹਾਲਾਤ ਸੀਗੇ, ਇੰਨੀ ਕੁ ਕਿਤੇ ਅੱਗ ਲੱਗੀ ਹੋਈ, ਉਹ ਗਨਮੈਨ ਬੁੱਕ ਭਰ ਕੇ ਜਿਵੇਂ ਉਹ ਰੇਤੇ ਦਾ ਤੁਹਾਡੇ ਹੱਥ 'ਤੇ ਪਾਉਣ ਦਾ, ਤੁਸੀਂ ਰੇਤਾ 'ਤੇ ਅੱਗ ਬੁਝਾਈ ਜਾਂਦੇ ਹੋ। ਮੈਂ ਗੱਲਾਂ ਇਹੋ ਜਿਹੀਆਂ ਕਰਨੀਆਂ ਨਹੀਂ ਚਾਹੁੰਦਾ ਸੀ ਪਰਸਨਲ, ਵੀ ਤੁਸੀਂ ਕੀ ਉੱਦਣ ਹਾਲਾਤ ਕਰ ਰਹੇ ਸੀ ਰਾਤ ਨੂੰ, ਉਹ ਤੁਹਾਡੇ ਫੇਸਬੁੱਕ 'ਤੇ ਹੀ ਤੁਹਾਡੀ ਵੀਡੀਓ ਪਈ ਹੋਈ ਹੈ, ਦੇਖ ਲਿਓ ਵੀ ਤੁਸੀਂ ਕਿਸ ਹਾਲਾਤ ਸੀ ਅਤੇ ਕੀ ਤੁਸੀਂ ਕਰ ਰਹੇ ਸੀ, ਉਹ ਪਾਣੀ ਕਿਵੇਂ ਪਾ ਰਹੇ ਸੀ, ਨਾ ਕਿਸੇ ਟੱਬ 'ਚ ਨਾ ਬੋਤਲ 'ਚ ਪਾਣੀ, ਫਿਰ ਵੀ ਡੋਲੀ ਜਾ ਰਹੇ ਆ, ਫਿਰ ਵੀ ਡੋਲੀ ਜਾ ਰਿਹਾ, ਪਤਾ ਨਹੀਂ ਕਿਸ ਲਹਿਜ ਸੀਗੇ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਹੈ, ਵੱਧ ਘਾਟ ਹੋ ਜਾਂਦੀ ਹੈ ਤਾਕਤ 'ਚ, ਸੱਤਾ 'ਚ। ਪਰ ਇੱਕ ਗੱਲ ਹੋਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜਾ ਇੱਕ ਤੁਸੀਂ ਸਭ ਤੋਂ ਵੱਡੀ ਸਾਡੇ ਮਹਾਨ ਸ਼ਹੀਦ ਸਤਪਾਲ ਪਰਾਸ਼ਰ ਜੀ ਯਾਦ ਨੇ ਕਿ ਨਹੀਂ ਯਾਦ? ਉਹ ਮੈਨੂੰ ਯਾਦ ਆ ਜਦੋਂ ਸਰਦਾਰ ਬੇਅੰਤ ਸਿੰਘ ਜੀ ਪ੍ਰਧਾਨ ਸੀ ਤਾਂ ਉਹ ਉਰਿਓਂ MLA ਸੀਗੇ, ਆਪਾਂ ਉਹਨਾਂ ਦਾ ਨਾਂ ਵਰਤ ਕੇ ਸਤਪਾਲ ਪਰਾਸ਼ਰ, ਅੱਜ ਉਹਨਾਂ ਦਾ ਪਰਿਵਾਰ ਕਦੇ ਦੇਖਿਆ ਕਿੱਥੇ ਹੈ? ਲੋਕਾਂ ਨੂੰ ਤਾਂ ਸਭ ਪਤਾ ਹੈ, ਇਹ ਤਾਂ ਤੁਸੀਂ ਲਹਿਰ ਸੀ ਇੱਕ, ਇਹੀ ਸੀ ਨਾ ਤੁਸੀਂ ਜਦੋਂ ਕੌਂਸਲਰ ਦੀ ਇਲੈਕਸ਼ਨ 'ਚ ਕਿੰਨੀ ਬੁਰੀ ਤਰ੍ਹਾਂ ਹਾਰੇ ਸੀ, ਇਹ ਤਾਂ ਤੁਸੀਂ ਲਹਿਰ ਸੀ ਇੱਕ ਜਿਹਦੇ ਵਿੱਚ ਲੋਕਾਂ ਨੇ ਕਿਹਾ ਵੋਟ ਖੂਹ 'ਚ ਸਿੱਟਣੀ ਹੈ, ਚਾਹੇ ਉਹ ਪਾਣੀਆਂ ਪਾਰਟੀਆਂ ਨੂੰ ਨਹੀਂ ਪਾਉਣੀ, ਕਿਉਂਕਿ ਅਸੀਂ ਆਪ ਹੀ ਆਪਣੇ ਇੱਕ ਦੂਜੇ ਦੇ ਨਾਲ ਇਸ ਤਰੀਕੇ ਨਾਲ ਉਲਝ ਗਏ ਸੀ, ਇਹ ਆਪਣਾ ਦਾਅ ਲੱਗ ਗਿਆ, ਇਦੋਂ ਵੱਧ ਕੁਛ ਨਹੀਂ। ਪਰ ਅੱਜ ਅਸਲੀ ਪਰਾਸ਼ਰ ਫੈਮਿਲੀ ਕਿੱਥੇ ਆ? ਉਹਨਾਂ ਦਾ ਕਦੇ ਕਿਸੇ ਨੇ ਹਾਲ ਪੁੱਛਿਆ ਹਜੇ ਕਿ? ਮੈਂ ਜਾਣਾ ਨਹੀਂ ਚਾਹੁੰਦਾ ਉਹ ਪਰਿਵਾਰ, ਸ਼ਹੀਦ ਪਰਿਵਾਰ ਆ, ਸ਼ਹੀਦ ਪਰਿਵਾਰਾਂ ਨੂੰ ਕਿਸੇ ਦੀ ਲੋੜ ਵੀ ਨਹੀਂ ਹੁੰਦੀ, ਕਿਸੇ ਦੇ ਮਤਾਜ ਨਹੀਂ, ਜਿਹਨਾਂ ਨੇ ਜਾਨ ਹੀ ਦਿੱਤੀ ਉਹਨਾਂ ਨੇ ਕਿਸੇ ਤੋਂ ਕੀ ਮੰਗਣਾ ਹੈ? ਪਰ ਤੁਸੀਂ ਉਹਨਾਂ ਦਾ ਨਾਂ ਵਰਤ ਕੇ, ਜ਼ਰੂਰ ਪਤਾ ਨਹੀਂ ਨੇੜੇ ਦੀ ਉਹਨਾਂ ਕੀ ਰਿਸ਼ਤੇਦਾਰੀ ਆ ਤੁਹਾਡੀ ਹੈ ਜਾਂ ਨਹੀਂ, ਪਰ ਤੁਸੀਂ ਉਹਨਾਂ ਦਾ ਨਾਂ ਵਰਤ ਕੇ ਜ਼ਰੂਰ ਸਿਆਸਤ 'ਚ ਆਪਣੀ ਚਮਕਾਉਂਦੇ ਰਹੇ ਹੋ, ਇਸ ਕਰਕੇ ਉਨੀ ਕੁ ਗੱਲ ਕਰੀ ਹੁੰਦੀ ਹੈ ਜਿੰਨੀ ਕੁ ਹਜਮ ਆ ਜੇ। ਮੈਂ ਕਦੇ ਤੁਹਾਡਾ ਕਿਸੇ ਦਾ ਨਾਂ ਨਹੀਂ ਲਿਆ, ਮੈਂ ਤੁਹਾਨੂੰ ਕਦੇ ਜ਼ਿਕਰ ਨਹੀਂ ਕੀਤਾ ਤੁਹਾਡਾ ਕਦੇ ਕਿਸੇ ਗੱਲ 'ਚ, ਪਰ ਤੁਸੀਂ ਮੇਰਾ ਨਾਂ ਵਰਤ ਕੇ ਆਪਣੇ ਆਪ ਨੂੰ ਸੁਰਖੀਆਂ 'ਚ ਆਉਣਾ ਚਾਹੁੰਦੇ ਹੋ, ਤੁਸੀਂ ਹੀਰੋ ਬਣਨਾ ਚਾਹੁੰਦੇ ਹੋ, ਇਹ ਨਹੀਂ ਹੋਣਾ ਅੱਪੀ ਜੀ, ਇਹ ਪਰਮਾਤਮਾ ਦੀ ਹੈ, ਲੋਕਾਂ ਦੀ ਮਰਜ਼ੀ ਹੈ, ਜਿਹਨਾਂ ਨੂੰ ਲੋਕਾਂ ਨੇ ਜਿੱਥੇ ਬਿਠਾਉਣਾ ਬਿਠਾਉਣਾ ਹੀ ਬਿਠਾਉਣਾ ਹੈ। ਐਵੇਂ ਸੜੀ ਜਾਂਦੇ ਹੋ, ਹੂਟਰਾਂ ਦੀ ਆਵਾਜ਼ ਸੁਣੀ ਜਾਂਦੇ ਹੋ, ਕਹਿੰਦੇ ਹੂਟਰ ਕਿੱਥੇ ਕੁ ਬੈਠੇ ਹੁੰਦੇ ਹੋ ਹੂਟਰਾਂ ਦੀ ਆਵਾਜ਼ ਸੁਣਦੇ ਹੋਏ, ਮੂਹਰੇ ਆ ਜਾਇਆ ਕਰੋ, ਮਿਲ ਲਿਆ ਕਰੋ, ਕਿ ਲੁੱਕ ਕੇ ਕਿਉਂ ਸੁਣੀ ਜਾਂਦੇ ਹੋ? ਇਹ ਪਰਮਾਤਮਾ ਦਾ ਦੇਣ ਹੈ, ਇਹ ਹੂਟਰ ਵੀ ਐਂ ਵੱਜਣਗੇ, ਇਹ ਗੱਡੀਆਂ ਵੀ ਪਰਮਾਤਮਾ ਅਤੇ ਲੋਕਾਂ ਦੇ ਦੇਣ ਹੈ, ਐਂ ਹੀ ਰਹਿਣਗੀਆਂ, ਤੁਸੀਂ ਐਵੇਂ ਨਾ ਸੜਿਆ ਕਰੋ, ਜੇ ਚਾਹੀਦੀਆਂ ਆਉਣਗੀਆਂ ਮੈਂ ਦੇ ਦੂੰਗਾ ਤੁਹਾਨੂੰ, ਲੈ ਜਿਓ, ਕਿਸੇ ਦਿਨ ਝੂਟੇ ਝਾਟੇ ਲੈਣੇ ਹੋਣਗੇ ਤਾਂ ਲੈ ਲਿਓ। ਇਸ ਕਰਕੇ ਹੁਣ ਮੈਂ ਫੇਰ ਦੁਬਾਰਾ ਮੁੱਦੇ 'ਤੇ ਆਵਾਂ, ਜਿਹੜਾ ਪਾਣੀ ਵਾਲੀ ਗੱਲ ਸਭ ਤੋਂ ਜ਼ਰੂਰੀ ਆ। ਹੁਣ ਤੁਸੀਂ ਆ ਕਦੇ ਵੀ ਚੰਗੀ ਗੱਲ ਨਹੀਂ ਕਰਨੀ, ਤੁਸੀਂ ਡਾਵਰ ਸਾਹਿਬ 'ਤੇ ਆ ਜਾਓ, ਤੁਸੀਂ ਕਹਿ ਰਹੇ ਸੀ ਨਾ ਪਹਿਲਾਂ ਫੈਂਸਿੰਗ ਦੀ ਗੱਲ ਕੀਤੀ, ਹੁਣ ਤੁਸੀਂ ਆ ਜਾਓ ਪਾਣੀ 'ਤੇ, ਜਿਹੜਾ ਉਹਨਾਂ ਦਾ ਏਰੀਆ ਸੀ, ਆ ਦਿਖਾਇਓ, ਮੈਂ ਹੁਣੇ ਇਹ ਲਿਖਿਆ ਸੀ, ਜਿਹੜਾ ਉਹਨਾਂ ਨੇ ਤਕਰੀਬਨ ਇਹ 10 ਸਾਲ ਦਾ ਪ੍ਰੋਜੈਕਟ ਸੀ, ਉਹ 'ਚ ਤੁਸੀਂ ਵੀ ਸ਼ਾਮਿਲ ਸੀ, ਜਿਹੜਾ ਛੱਤਿਆ ਨਾ ਉਹਨਾਂ ਨੇ ਸਾਰਾ ਆ ਧਰਮਪੁਰਾ ਏ, ਚਾਹੇ ਨਹੀਂ ਜਿਹੜਾ ਫੀਲਡਗੰਜ ਏਰੀਆ ਜਿੱਥੇ ਅੱਜ ਪਾਣੀ ਭਰ ਜਾਂਦਾ, ਨਹੀਂ ਪਾਣੀ ਉੱਥੇ ਭਰ ਜਾਂਦਾ ਜੇ ਉਹਨਾਂ ਨੇ ਉਹ ਪ੍ਰੋਜੈਕਟ 17 ਕਰੋੜ ਜਾਂ 27 ਕਰੋੜ
वड्डे दो नाले उन्होंने छत्ते आ उस वेले वह अज पानी ना भरिया हुंदा जे अज बचिया होया तुसी कहने हो एमएलए साहब नूं वह एमएलए साहब करके वह प्रोजैक्ट जे लैके आया तो बचिया होया अज थोड़ा एक एक मैं धर्मपुरे की मैं पहला गल कर लां अज उत्थे लोग की कहिंदे आ थोड़ा एक बहुत करीबी जिहनूं तुसी इलैक्शन लड़ाउण नूं फिरदे हो उहने अपना घर बचाउण लई उह सारे महल्ले आ जिहड़े उच्चे नहीं होण दित्ते जदों साडी सरकार सी अज उह डुब्बे इस करके ने भी थोड़ा उच्च हिता जिहनूं तुसी इलैक्शन लड़ाउणी चाहुंदे हो इस एरिए चों धर्मपुरे वल्लों ते उहदे करके अज नुकसान लोकां दा होया है ते मैं तुहानूं लोकां नूं पहलां इह गल दस दिंदा भी ਇਹ ਉਹਨੂੰ ਕੈਂਡੀਡੇਟ ਬਣਾਉਣਗੇ ਤੇ ਉਹ ਹਾਲਾਤ ਕੀ ਕਰੂਗਾ ਆਪਣਾ ਦੇਖ ਲਿਓ ਘਰ ਬਚਾਉਣ ਖਾਤਰ ਜਿਹੜਾ ਤੁਹਾਨੂੰ ਡਬੋ ਰਿਹਾ ਕਾਉਂਸਲਰ ਬਣ ਕੇ ਤੁਹਾਡਾ ਕੀ ਕਰੂਗਾ ਉਸ ਤੋਂ ਬਾਅਦ ਮੈਂ ਆ ਜਾ ਇੱਕ ਗੱਲ ਹੋਰ ਜ਼ਰੂਰ ਲਿਖੀ ਸੀ ਵੀ ਜਿਹੜਾ ਈਸਟ ਹਲਕਾ ਹੈ ਉਹ ਐਮਐਲਏ ਸਮਾਨ ਮਤਲਬ ਪਤਾ ਨਹੀਂ ਯਾਰ ਜਦੋਂ ਲਾਈਵ ਹੁੰਦੇ ਆ ਗਾਲਿਆਂ ਗਲੋਚ ਪਤਾ ਨਹੀਂ ਕੀ ਕੁਛ ਕਰੀ ਜਾਂਦੇ ਆ ਪਰ ਉਹਨਾਂ ਨੂੰ ਪੁੱਛੋ ਵੀ ਅੱਜ ਜਿਹੜਾ ਚਾਹੇ ਆ ਜਿਹੜਾ ਮੈਂ ਲਿਖਿਆ ਸੀ ਚਾਹੇ ਸਾਰਾ ਟਿੱਬਾ ਰੋਡ ਹੋਵੇ ਚਾਹੇ ਸਾਡਾ ਸੈਕਟਰ 32 ਹੋਵੇ 39 ਹੋਵੇ ਚਾਹੇ ਆ ਚੰਡੀਗੜ੍ਹ ਰੋਡ ਜਿਹੜੀ ਚੰਡੀਗੜ੍ਹ ਰੋਡ ਡੁੱਬ ਜਾਂਦੀ ਸੀ ਇਹ ਹਜ ਮਤਲਬ ਸੈਂਕੜੇ ਕਰੋੜ ਰੁਪਈਆ ਲਾ ਕੇ ਇਹ ਹਲਕੇ ਨੂੰ ਬਚਾਇਆ ਹੈ ਅਤੇ ਪਰ ਇਹਨਾਂ ਤੋਂ ਮਾੜਾ ਜਿਹਾ ਰੋਜ਼ ਪਾਣੀ ਆ ਗਿਆ ਤਾਜਪੁਰ ਰੋਡ 'ਤੇ ਹਾਏ ਹਾਏ ਦੁਹਾਈ ਦੁਹਾਈ ਕਰਦੇ ਆ ਉਹ ਨਹੀਂ ਇਹਨਾਂ ਤੋਂ ਠੀਕ ਹੋਈ ਯਾਰ ਆਪ ਐਮਐਲਏ ਖੜੋ ਬੈਠੋ ਦੇਖੋ ਉੱਥੇ ਟੈਲੀਫੋਨ ਕਰ ਰਿਹਾ ਵੀ ਕੋਈ ਮਸ਼ੀਨ ਨਹੀਂ ਆ ਰਹੀ ਜੀ ਕੋਈ ਬੰਦੇ ਨਹੀਂ ਭੇਜੋ ਜੀ ਇਹਦਾ ਕੀ ਪਲੈਨਿੰਗ ਹੈ ਤੁਹਾਡੀ ਤੁਸੀਂ ਆਫਿਸ ਬਣਾਉਂਦੇ ਈਸਟ ਹਲਕੇ ਦਾ ਅਲੱਗ ਬਹਿ ਕੇ ਉੱਥੇ ਮੋਨੀਟਰ ਕਰਦੇ ਇਕੱਲੀ ਇਕੱਲੀ ਗੱਲ ਮਸ਼ੀਨਾਂ ਭੇਜਦੇ ਤੁਸੀਂ ਇੱਕ ਜਗ੍ਹਾ ਆ ਜਾਂਦੇ ਹੋ 10 ਜਗ੍ਹਾ ਕੰਮ ਛੱਡ ਕੇ ਜਿਹੜਾ ਉਹ ਅਫਸਰ ਉੱਧਰ ਨੂੰ ਭੱਜ ਲੈਂਦੇ ਤੁਸੀਂ ਬਹੁਤ ਵੱਡਾ ਰੋਲ ਆ ਜਿਹੜਾ ਇਹ ਡਬੋਣ 'ਚ ਇਹਦੇ ਵਿੱਚ ਤੁਸੀਂ ਸ਼ਾਮਲ ਹੋ ਜਿੰਨੇ ਵੀ ਐਮਐਲਏ ਆ ਸਿਰਫ ਲਾਈਵ ਕਰਨ ਨੂੰ ਫੋਟੋਆਂ ਦਿਖਾਉਣ ਨੂੰ ਆਪ ਪਹੁੰਚ ਜਾਣਾ ਸਾਰੇ ਮਹਿਕਮੇ ਦੇ ਅਫਸਰ ਜਿੰਨੇ ਵੀ ਛੋਟੇ ਜੂਨੀਅਰ ਆਫਿਸਰ ਨੇ ਉਹ ਵਿਚਾਰੇ ਆਪਣੇ ਬਦਲੀਆਂ ਨੂੰ ਆਪਣੇ ਡਰਦੇ ਨਾਲ ਇਹਨਾਂ ਦੇ ਆਲੇ ਦੁਆਲੇ ਫਰੀ ਗਏ ਜਿਹੜਾ ਕੰਮ ਕਰਨਾ ਸੀ ਉਹ ਸਾਰਾ ਦਿਨ ਹੋਇਆ ਹੀ ਨਹੀਂ ਇਹ ਤਾਂ ਕੁਛ ਘੰਟਿਆਂ ਦਾ ਕੰਮ ਸੀ ਜਿੱਥੋਂ ਪਾਣੀ ਕੱਢਿਆ ਜਾਣਾ ਸੀਗਾ ਪਰ ਨਹੀਂ ਕਿਉਂਕਿ ਤੁਸੀਂ ਸਿਰਫ ਲਾਈਵ ਹੋਣ ਲਈ ਸਿਰਫ ਦਿਖਾਉਣ ਲਈ ਫਿਰ ਲਾਈਵ ਕਰਕੇ ਕਰਦੇ ਕੀ ਸੀ ਕਿਸੇ ਨੇ ਤੁਹਾਡਾ ਦੁੱਧ ਆ ਲੈਣ ਤੋਂ ਪੈਕਟ ਨਾ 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 ਕਰਤੀ ਕਦੇ ਕੋਈ ਲੰਗਰ ਨੂੰ ਨਾ ਨਹੀਂ ਕਰਦਾ ਪਰ ਤੁਹਾਡੇ ਹੱਥੋਂ ਲੰਗਰ ਵੀ ਕਿਸੇ ਨੇ ਨਹੀਂ ਲਿਆ ਨਾ ਲਿਆ ਈਸਟ ਹਲਕੇ 'ਚ ਨਾ ਸੈਂਟਰਲ 'ਚ ਨਾ ਨੌਰਥ 'ਚ ਤੁਹਾਡੇ ਨਾਲ ਤਾਂ ਇਹ ਹੋ ਰਿਹਾ ਅਤੇ ਫਿਰ ਉਸ ਤੋਂ ਬਾਅਦ ਮੈਂ ਹੋਰ ਹੈਰਾਨ ਜਨਾਬ ਆਲੀ ਲੋਕਾਂ ਦੇ ਚੁਣੇ ਕੋਈ ਗੱਲ ਨਹੀਂ ਲੋਕ ਵਿਚਾਰੇ ਨੰਗੇ ਧਿਰ ਖੜੇ ਨੇ ਅਤੇ ਆਪਣੀ ਕਿਸੇ ਦੀਆਂ ਕਾਲੀਆਂ ਐਨਕਾਂ ਨਹੀਂ ਲੈ ਰਹੀਆਂ ਮੈਂ ਅਫਸਰ ਸਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿਸੇ ਦੀ ਦੇਖ ਲਿਓ ਜਦੋਂ ਵਿਜ਼ਿਟ ਕੀਤਾ ਹੈ ਸਾਰੇ ਐਮਐਲਏ ਕਾਲੀਆਂ ਐਨਕਾਂ ਅਫਸਰ ਕਾਲੀਆਂ ਐਨਕਾਂ ਲਾ ਕੇ ਇਹਨਾਂ ਨੂੰ ਕੀ ਦਿਖੂਗਾ ਇਹਨਾਂ ਨੂੰ ਲੋਕ ਦਿਖਦੇ ਆ ਜਦੋਂ ਐਨਕਾਂ ਲਾਈ ਖੜੇ ਨੇ ਤੇ ਹੁਣ ਮੈਂ ਅਖੀਰਲੀ ਗੱਲ ਹੋਰ ਕਹਿ ਦਿੰਦਾ ਜਦੋਂ ਸਾਡੇ ਐਮਐਲਏ ਸੀ ਸਾਡੇ ਕੌਂਸਲਰ ਸੀ ਸਾਡੇ ਮੰਤਰੀ ਸੀ 19 'ਚ ਪਾਣੀ ਆ ਏਦੂ ਜ਼ਿਆਦਾ ਸੀ ਪਰ ਕਿਤੇ ਆਉਣ ਨਹੀਂ ਦਿੱਤਾ ਇੱਕ ਮੈਨੂੰ ਯਾਦ ਆ ਇੱਕ ਕੌਂਸਲਰ ਨੌਰਥ ਦੇ ਇੱਕ ਜਗ੍ਹਾ ਪਾਣੀ ਆਇਆ ਸੀ ਉਹਨੂੰ ਵੀ ਅਸੀਂ ਬੜੀ ਇੱਕਦਮ ਉਹਨੂੰ ਠੀਕ ਕੀਤਾ ਕਿਉਂਕਿ ਦਿਨ ਰਾਤ ਸਾਡੇ ਐਮਐਲਏ ਸਮਾਨ ਕੌਂਸਲਰ ਸਮਾਨ ਨਿਗ੍ਹਾ ਰੱਖਦੇ ਸੀ ਪਹਿਰਾ ਦਿੰਦੇ ਸੀ ਪਹਿਲਾਂ ਇਹ ਨਹੀਂ ਵੀ ਪਾਣੀ ਆ ਲੈਣ ਦਿਉ ਫਿਰ ਉਦੋਂ ਬਾਅਦ ਇਹ ਤਾਂ ਫਿਰ ਮੈਂ ਨਾ ਜਾਂਦਾ ਮੌਕੇ 'ਤੇ ਉੱਥੇ ਪਿੰਡ 'ਤੇ ਆਪਣਾ ਬਲੀਪੁਰ ਉੱਥੋਂ ਵੀ ਇਹ ਐਡਮਿਨਿਸਟ੍ਰੇਸ਼ਨ ਵੱਢਣ ਲੱਗੀ ਸੀ ਤੋੜਨ ਲੱਗੀ ਸੀ ਦਰਿਆ ਵੀਡੀਓ ਇੱਕ ਵਾਇਰਲ ਹੋਈ ਉਹ ਮੈਨੂੰ ਦੱਸਿਆ ਮੈਂ ਮੌਕੇ 'ਤੇ ਲੋਕਾਂ 'ਤੇ ਜਾ ਕੇ ਉਹ ਰੋਕਿਆ ਨਹੀਂ 40-50 ਪਿੰਡ ਉੱਥੋਂ ਬਲੀਪੁਰ ਤੋਂ ਸਾਰੇ ਜਿਹੜੇ ਆ ਉਹ ਡੁੱਬ ਜਾਣੇ ਸੀ ਉਹ ਸਾਰਾ ਇੱਕ ਇਲਾਕਾ ਹੀ ਡੁੱਬ ਜਾਣਾ ਸੀ ਸਾਰਾ ਦਾਖਾ ਹਲਕਾ ਅਤੇ ਗਿੱਲ ਹਲਕਾ ਰੁਕਿਆ ਇਹ ਤਾਂ ਐਸੇ ਅਣਜਾਣ ਬੰਦੇ ਨੇ ਉਦੋਂ ਬਾਅਦ ਇੱਕ ਪਾਸੇ ਤਾਂ ਪਾਣੀ ਦੇ ਨਾਲ ਹੋਰ ਤਕਲੀਫਾਂ ਦੇ ਮਾਰ ਲੋਕ ਮਾਰੇ ਪਏ ਨੇ ਇੱਕ ਗੱਲ ਮੈਂ ਜ਼ਰੂਰ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਰੱਬ ਦੇ ਵਾਸਤੇ ਠੀਕ ਆ ਤੁਸੀਂ ਬਦਲਾਅ ਕਰਨਾ ਸੀ ਕਰ ਲਿਆ ਅਤੇ ਬਦਲਾਅ ਦਾ ਨਜ਼ਾਰਾ ਵੀ ਦੇਖ ਲਿਆ ਇਹ ਤਾਂ ਉਹ ਨੇ ਜਿਹੜੇ ਉਹ ਪੁਰਾਣੀ ਮੈਂ ਉਹ ਗੱਲ ਕਹਾਵਤ ਆ ਨਾ ਵੀ ਮੈਨੂੰ ਮਾਂ ਥਾਣੇਦਾਰ ਬਣਨ ਦੇ ਜਦੋਂ ਥਾਣੇਦਾਰ ਬਣ ਕੇ ਮਾਂ ਨੂੰ ਹੀ ਪਹਿਲਾਂ ਉਹਨੂੰ ਹੀ ਕਹਿੰਦਾ ਮਾਂ ਚੱਲ ਥਾਣੇ 'ਚ ਇਹ ਤਾਂ ਉਹ ਨੇ ਜਿਹੜੇ ਲੋਕਾਂ ਨੇ ਬਣਾਇਆ ਤੁਸੀਂ ਉਹਨਾਂ ਦੇ ਮਗਰ ਹੀ ਪੈ ਗਏ ਰੱਬ ਦੇ ਵਾਸਤੇ ਮੈਂ ਤੁਹਾਨੂੰ ਸਾਰਿਆਂ ਲੋਕਾਂ ਨੂੰ ਬੇਨਤੀ ਕਰਦਾ ਤੁਸੀਂ ਬਦਲਾਅ ਦੇਖ ਲਿਆ ਹੁਣ ਅੱਗੇ ਕਾਰਪੋਰੇਸ਼ਨ ਦੀ ਇਲੈਕਸ਼ਨ ਆ ਜਾਣੀ ਹੈ ਉਹ ਜੇ ਇਹ 6 ਬੰਦੇ ਜਿਹੜੇ ਆ 6 ਬੰਦੇ ਨੇ ਇਹ ਰੋਡ ਰਹੇ ਆ ਲੁਧਿਆਣੇ ਨੂੰ ਲੁੱਟ ਰਹੇ ਆ ਲੁਧਿਆਣੇ ਨੂੰ
ਤਾਂ ਜੇ ਇਹਨਾਂ ਦੇ 95 ਦੇ ਵਿੱਚੋਂ 40-50 ਹੋਰ ਬਣ ਗਏ ਤਾਂ ਇਹ ਹਾਲ ਕੀ ਕਰਨਗੇ ਤੁਹਾਡਾ। ਇਹ ਗਲਤੀ ਦੁਬਾਰਾ ਨਾ ਕਰ ਲਿਓ, ਇਹ ਗਲਤੀ ਦੁਬਾਰਾ ਨਾ ਕਰ ਲਿਓ। ਇਹ ਗੱਲ ਮੈਂ ਕਿਉਂ ਕਹਿ ਰਿਹਾ, ਮੈਂ ਹੁਣੀ ਉਹ ਗੱਲ ਸੋਚ ਰਿਹਾ ਸੀ ਬਈ ਹਮੇਸ਼ਾ ਇਹ ਕਹਿੰਦੇ ਆ ਵੀ ਜੇ ਮਾੜਾ ਡਰਾਈਵਰ, ਮਾੜਾ ਡਰਾਈਵਰ ਆਪਾਂ ਰੱਖ ਲਈਏ ਜਾਂ ਮਾੜਾ ਡਰਾਈਵਰ ਹੋਵੇ ਬੱਸ ਦਾ ਤੇ ਉਹ ਕੀ ਕਰੂਗਾ ਫਿਰ, ਉਹ ਮਨਾਲੀ ਦੀ ਖੱਡ 'ਚ ਹੀ ਸਿੱਟੂਗਾ ਕਿ ਨਹੀਂ ਸਿੱਟੂਗਾ। ਇਸ ਕਰਕੇ ਆਪਾਂ ਡਰਾਈਵਰ ਜੇ ਇਹ ਜਿਹੜੇ ਲਾਏ ਨੇ ਮੂਹਰੇ ਇਹ ਇਹੋ ਜਿਹੇ ਲਾ ਲਏ ਬਈ ਗੱਡੀ ਇਹ ਸਿੱਧੀ ਖੱਡ ਵੱਲ ਨੂੰ ਲਈ ਜਾਂਦੇ ਆ। ਹੁਣ ਜੇ ਸਿੱਟਣ ਤੋਂ ਬਚਾਉਣੀ ਆ ਤਾਂ ਕੌਂਸਲਰ ਅੱਗੇ ਇਹ ਜਿਹੜੇ ਬਦਲਾਅ ਵਾਲੇ ਰਵਾਇਤੀਆਂ ਪਾਰਟੀਆਂ ਦੀਆਂ ਗੱਲਾਂ ਕਰਨ ਵਾਲੇ ਇਹਨਾਂ ਤੋਂ ਬਚ ਜਾਓ। ਮੈਂ ਤੁਹਾਨੂੰ ਇਹ ਤਜਰਬੇ ਨਾਲ ਗੱਲ ਕਹਿ ਰਿਹਾ, ਐਵੇਂ ਨਹੀਂ ਗੱਲ ਕਹਿ ਰਿਹਾ ਇਹ ਨਹੀਂ। ਸਭ ਕੁਛ ਜਿਹੜਾ ਇਹ ਥੱਲੇ ਲੁੱਟ ਉਹ ਮਾਰ ਕਰਨਗੇ, ਤੁਸੀਂ ਆਹ ਦੇਖਿਆ ਇਹ 90 ਇੱਕ ਚਲੋ CM ਇੱਕ ਸਪੀਕਰ ਨੂੰ ਛੱਡ ਕੇ 90 MLAਆਂ ਦਾ ਜੋ ਹਾਲ ਹੋ ਰਿਹਾ ਪੰਜਾਬ 'ਚ, ਕੋਈ ਨਿੱਕਰ ਪਾਈ ਭੱਜਿਆ ਜਾ ਰਿਹਾ, ਕੋਈ ਬਗੈਰ ਚੱਪਲਾਂ ਤੋਂ ਭੱਜਿਆ ਜਾ ਰਿਹਾ, ਕੋਈ ਗੱਡੀ ਛੱਡ ਕੇ ਭੱਜ ਰਿਹਾ MLA, ਜੋ ਮੰਤਰੀ ਕੋਈ ਭੱਜ ਰਿਹਾ। ਇਹ ਕਹਿੰਦੇ ਡਲਾ ਤੋਂ ਡਲਾ ਹੁੰਦਾ, ਕੋਈ ਐਂ ਸਿਖਾਉਂਦੇ ਸੀ, ਚੱਲ ਰਹੇ ਆ ਨਾ ਡਲੇ। ਹੁਣ ਤੁਸੀਂ ਜਿਹੜੀ ਟ੍ਰੇਨਿੰਗ ਦਿੱਤੀ, ਤੁਸੀਂ ਸਭ ਨੂੰ ਹਰੇਕ ਅਹੁਦੇ ਦੀ ਮਿਆਰ ਨੂੰ ਸਿੱਟਿਆ, ਅੱਜ ਚੱਲਣਾ ਪੈ ਰਿਹਾ ਕਿ ਨਹੀਂ। ਅਕਾਲੀ ਸ਼ਕੁਨੀ ਦੇ ਰਾਤ ਨੂੰ ਘਰੇ ਖੜ੍ਹੇ ਆ ਬੰਦੇ, ਰਾਤ ਨੂੰ ਘੇਰੀ ਅਤੇ ਸ਼ਕੁਨੀ AC ਲਈ ਅੰਦਰ ਸੁੱਤਾ ਪਿਆ ਏ, ਅਤੇ ਬਾਹਰ ਉਹਨਾਂ ਦੇ ਗੰਨਮੈਨ, ਉਹਨਾਂ ਦੇ PSO ਉਹ ਉਹਨਾਂ ਨੂੰ ਦਬਕੇ ਮਾਰ ਕੇ ਭਜਾ ਰਹੇ ਆ। ਇਹ ਰਾਤ ਦੀ ਸਥਿਤੀ ਆ, ਜਦੋਂ ਆਪ ACਆਂ 'ਚ ਪਏ ਸੀ ਅਤੇ ਉਹ ਬਾਹਰ ਬਿਜਲੀ ਦੇ ਮਾਰੇ ਲੋਕ ਧਰਨਾ ਦੇ ਰਹੇ ਸੀ। ਅਤੇ ਰੱਬ ਦੇ ਵਾਸਤੇ ਇਹਨਾਂ 'ਚੋਂ ਬਚ ਜਾਓ, ਇਹ ਤੁਹਾਡੇ ਨਾਲ ਮੇਲ ਹੀ ਨਹੀਂ ਖਾ ਸਕਦੇ। ਕਾਲੀਆਂ ਐਨਕਾਂ ਲਾ ਕੇ ਤੁਹਾਡੇ ਚਿਹਰੇ ਦਿਖ ਜਾਣਗੇ ਇਹਨਾਂ ਨੂੰ, ਇਹ ਖੜ੍ਹੇ ਦੇਖੋ ਕਿਵੇਂ ਹੁੰਦੇ ਆ। ਅਤੇ ਉਦੋਂ ਬਾਅਦ ਮੈਂ ਇਸ ਗੱਲ 'ਤੇ ਆਉਣਾ, ਇਹ ਅੱਜ ਕਹਿੰਦੇ ਆ ਨਾ ਵੀ ਨਾਲਾ ਬੁੱਢਾ ਦਰਿਆ ਕਿਤੋਂ ਚੌੜਾ ਹੋ ਗਿਆ ਜੀ, ਕਿਤੋਂ ਪਤਲਾ ਹੋ ਗਿਆ ਜੀ। ਇਹ ਕਦੇ 17 ਮਹੀਨੇ 'ਚ ਜਦੋਂ ਮੁੱਖ ਮੰਤਰੀ ਸਾਹਿਬ ਨਾਲ ਇਹ ਸਾਰੇ 4 ਦੇ 4 MLAਆਂ ਨੇ ਨੀਂਹ ਪੱਥਰ ਧਰੇ ਸੀ, ਨੀਂਹ ਪੱਥਰ ਦੇਖ ਲਓ ਅੱਜ ਵੀ ਲੱਗੇ ਹੋਏ ਆ ਇਹਨਾਂ ਦੇ, ਉਦੋਂ ਕਿਸੇ ਨੂੰ ਨਹੀਂ ਦੇਖਿਆ ਬੁੱਢਾ ਨਾਲਾ ਚੌੜਾ ਏ ਜਾਂ ਕਿਤੋਂ ਤੰਗ ਹੋ ਗਿਆ ਜਾਂ ਦੀ ਸਫਾਈ ਕਰਨੀ ਆ। ਇੱਕ ਗੱਲ 'ਤੇ ਹੋਰ, ਇਹ ਕੁਦਰਤ ਬੜੀ ਬਲਵਾਨ ਆ। ਲੋਕੋ ਬੜੇ ਚੈਨਲਾਂ ਨੇ ਵੀ, ਮੈਂ ਵੀ ਤੁਹਾਨੂੰ ਫੋਟੋ ਪਾ ਦੂੰਗਾ, ਸਾਫ਼ ਬੁੱਢੇ ਨਾਲੇ ਦਾ ਪਾਣੀ ਜਾ ਰਿਹਾ, ਦਰਿਆ ਦਾ ਜਾ ਰਿਹਾ, ਹੁਣ ਇਹ ਆ ਸਾਫ਼ ਪਾਣੀ। ਹੁਣ ਇਹ ਵੀ ਦੇਖਾਂਗੇ ਹੋਰ 1-2 ਮਹੀਨੇ ਨੂੰ, ਇਹ ਲੋਕੋ ਹੁਣ ਤੁਹਾਡੇ ਮੂਹਰੇ ਆ, ਪੁਰਾਣੀਆਂ ਗੱਲਾਂ ਤਾਂ ਚਲੀਆਂ ਗਈਆਂ, ਪਰ ਅਸੀਂ ਪੈਸੇ ਜਿਹੜੇ ਦਿੱਤੇ ਆ ਉਹ ਲੱਗਣੇ ਆ, ਲੱਗ ਰਹੇ ਆ। ਹੁਣ ਦੇਖਾਂਗੇ ਵੀ ਦੁਬਾਰਾ ਪਾਣੀ ਕਾਲਾ ਕਿਵੇਂ ਹੁੰਦਾ ਹੈ। ਹੁਣ ਇਹ MLA ਦੇਖਾਂਗੇ ਵੀ ਕਿਵੇਂ ਇਹ ਸਾਫ਼ ਪਾਣੀ ਕੁਦਰਤ ਨੇ ਦੁਬਾਰਾ ਕਰਤਾ, ਜਾ ਰਿਹਾ ਸਾਫ਼। ਹੁਣ ਇੱਕ ਪਾਸੇ ਇਹ ਕਹਿੰਦੇ ਆ, ਅੱਜ ਇੰਡਸਟਰੀਅਲਿਸਟ ਨੂੰ ਕਿਸੇ ਨੂੰ ਪੁੱਛ ਲਓ, ਸਾਰੀਆਂ ਡਾਈਆਂ ਬੰਦ ਕਦੇ ਹੋਈਆਂ ਸੀ? ਸਾਰੀਆਂ ਫੈਕਟਰੀਆਂ ਬੰਦ, ਸਾਰੇ ਪਾਣੀ ਨਾਲ ਫਿਰ ਵੀ ਸਭ ਕੁਛ ਰੁੜ ਰਿਹਾ, ਸਭ ਦੇ ਕੰਮ ਕਾਰਖਾਨੇ ਬੰਦ, ਸਭ ਵਿਚਾਰੇ ਮਜ਼ਦੂਰ ਵਿਹਲੇ ਜਿਨ੍ਹਾਂ ਨੇ ਗਰੀਬ ਆਦਮੀ ਨੇ ਰੋਟੀ ਖਾਣੀ ਆ। ਫੈਕਟਰੀਆਂ ਨੂੰ ਇਹ ਨਹੀਂ ਵੀ ਉਹਦਾ ਟ੍ਰੀਟਮੈਂਟ ਪਲਾਂਟ ਜਿਹੜੇ ਅਸੀਂ ਲਵਾ ਲਈਏ ਜਾਂ ਚਲਵਾ ਲਈਏ, ਨਾ ਤਾਲੇ ਬੰਦ ਕਰ ਦਿਓ। ਇਹ ਹੁੰਦੇ ਅਣਜਾਣਪਣਾ, ਅਣਜਾਣਪਣਾ ਵੀ ਉੱਥੇ ਰੋਕ ਦਿਓ ਸਭ ਕੁਛ, ਕਾਰੋਬਾਰ ਬੰਦ, ਲੁਧਿਆਣੇ ਦਾ ਖੜ੍ਹਾ ਸਭ ਕੁਛ ਰੋਕਿਆ। ਇਹ ਸਿਆਣੇ ਬੰਦੇ ਆ, ਅਤੇ ਹੁਣ ਪਾਣੀ ਦੇਖਾਂਗੇ ਜੇ ਦੁਬਾਰਾ ਕਾਲਾ ਹੋ ਗਿਆ ਤਾਂ ਭਾਈ ਫਿਰ ਉਹ ਕਾਲਾ ਪਾਣੀ ਆ ਜਿਹੜਾ ਤੁਹਾਡੇ ਘਰਾਂ 'ਚ ਭੇਜਾਂਗੇ, MLA ਸਾਹਿਬ ਭਰ ਭਰ ਤੁਹਾਡੇ ਬਾਲਟੀਆਂ ਘਰ ਘਰ ਭੇਜਾਂਗੇ। ਦੋ ਗੱਲਾਂ ਹੁਣ ਮੈਂ ਕਹਿ ਕੇ, ਇੱਕ ਅੱਜ ਕਿੰਨੇ ਮਹੀਨੇ ਹੋ ਗਏ ਗਰੀਬ ਆਦਮੀ ਦੀ NOC ਹੋ ਰਹੀ ਹੈ, ਕਿਵੇਂ ਤੁਸੀਂ ਕਹਿ ਰਹੇ ਹੋ ਪੈਸੇ ਨਹੀਂ ਲੈਂਦੇ? ਜਿਹਦੇ ਪੈਸੇ 4 ਦੇ ਦਿਓ ਉਹ ਜਾ ਕੇ NOC ਉਹਦੀ ਹੋ ਜਾਂਦੀ ਹੈ, ਅਤੇ ਗਰੀਬ ਆਦਮੀ ਦੀ ਅੱਜ 1 ਸਾਲ ਹੋ ਗਿਆ ਕਿਸੇ ਦੀ NOC ਲੁਧਿਆਣੇ 'ਚ ਨਹੀਂ ਹੋ ਰਹੀ। ਇਹ 6 MLAਆਂ ਦੀ ਹਾਲ ਆ, ਇਹਨਾਂ ਨੂੰ ਪੁੱਛੋ ਜਾ ਕੇ। ਉਦੋਂ ਬਾਅਦ ਜਿਹੜੀ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਸਾਰਾ ਕੁਛ ਅਸੀਂ ਆਪਣੇ ਹੱਥ, ਸਾਰਾ ਕੁਛ ਅਸੀਂ ਆਪਣੇ ਹੱਥ ਲੈ ਲਈਏ, 6 ਦੇ 6 ਕੌਂਸਲਰ ਭੰਗ, ਸਭ ਕੁਛ ਭੰਗ, ਨਾ ਬਣਨ ਦੇਈਏ ਕਿਸੇ ਨੂੰ। ਹੁਣ ਇੱਕ ਨਵਾਂ ਕੰਮ ਹੋਰ, ਜਿਹੜੀ ਸਾਡੇ ਬਜ਼ੁਰਗ, ਕੋਈ 70 ਸਾਲ ਦੀ ਮਾਂ ਹੈ, ਕੋਈ 80 ਸਾਲ ਦਾ ਬਜ਼ੁਰਗ ਆ, ਜਿਹੜੀ ਵਿਡੋ ਪੈਨਸ਼ਨ ਲੱਗਦੀ ਆ ਜਾਂ ਜਿਹਨਾਂ ਦੀ ਕੋਈ ਵਿਧਵਾ ਪੈਨਸ਼ਨ ਆ ਯਾਰ, ਉਹਨਾਂ ਤੋਂ ਕਹਿੰਦੇ ਤਾਂ ਦੇਵਾਂਗੇ ਜੇ ਤੁਸੀਂ ਬਰਥ ਸਰਟੀਫਿਕੇਟ ਲਿਆਓ। ਮੈਨੂੰ ਦੱਸੋ ਕਿਸੇ ਦਾ ਪਾਕਿਸਤਾਨ ਜਨਮ ਹੋਇਆ?
किसी का जन्म पाकिस्तान तो बाद जो देश आजाद होया उदों का जन्म होया उदों किहड़े हॉस्पिटल से जिहड़े टाइप करके दे देंदे सी पिंडां च मैनूं दसो तां सही किहड़ियां डिस्पेंसरियां सी उदों किहड़े किहड़े हॉस्पिटल सीगे जिहड़े डीएमसी जां सीएमसी अरगे जिथे आके उत्थे बच्चे हुंदे सी उहनां नूं कहिंदे समझ ही पहलां बर्थ सर्टिफिकेट लैके आओ ते 80-80 साल दे 70-70 साल दीआं मावां बजुर्ग ओह गली गली कूचे कूचे बेचारियां फिरदियां भी असीं कितों सर्टिफिकेट लियाईए पर साडी पेंशन तां ला दो उधरों पंजाब रुढ़ रिहा पंजाब की जिहड़ी फसल खराब होगी जिहदे गरीबां की गल करदे आ ना पाणी अज आ गया ढोके महल्ले जां होर जे मैं गल करां ताजपुर जां होर एरिए जिन्हां दे पाणी बढ़ गया दुध दे पैकेट नाल नहीं सरना उहनां दे पाणी जिन्हां दा बढ़ गया उहनां दीआं तां जिहड़ियां नीआं उह हिल गईआं ਉਹ ਤਰੇੜਾਂ ਆ ਗਈਆਂ ਜੇ ਤੁਸੀਂ ਘੱਟੋ ਘੱਟ 10 ਤੋਂ 15 ਲੱਖ ਰੁਪਈਆ ਉਹਨਾਂ ਦੇ ਘਰਾਂ ਨੂੰ ਨਹੀਂ ਦਿੰਦੇ ਸਰਕਾਰ ਨਹੀਂ ਦਊਗੀ ਕਹਿੰਦੇ ਤਾਂ ਹੈ ਦੇਵਾਂਗੇ ਜੇ ਉਹਨਾਂ ਨੂੰ 10 ਤੋਂ 15 ਲੱਖ ਤੁਸੀਂ ਨਹੀਂ ਦਿੰਦੇ ਤੇ ਉਹਨਾਂ ਦੇ ਘਰ ਦੁਆਰਾ ਨਹੀਂ ਬਚਣੇ ਜੇ ਤੁਸੀਂ ਉਹਨਾਂ ਦੀ ਅਸੀਂ ਗੱਲ ਕਰ ਰਹੇ ਸੀ ਅੱਜ ਇੱਥੇ ਬੈਠੇ ਹੀ ਵੀ ਉਹ 'ਚ ਕੋਈ ਅਮੀਰ ਲੋਕ ਤਾਂ ਹੈ ਨਹੀਂ ਗੇ ਉਹ ਕੋਈ ਸ਼ਾਹੂਕਾਰ ਲੋਕ ਤਾਂ ਉੱਥੇ ਹੈ ਨਹੀਂ ਗੇ ਉਹ ਤਾਂ ਗਰੀਬ ਲੋਕ ਆਮ ਲੋਕ ਨੇ ਜਿਹੜੇ ਵਿਚਾਰੇ ਰੋਜ਼ ਦੀ ਖਾਂਦੇ ਆ ਰੋਜ਼ ਦੀ ਕਮਾਉਂਦੇ ਆ ਤੇ ਉਹਨਾਂ ਨੂੰ ਉਹਨਾਂ ਦੇ ਘਰਾਂ ਦਾ ਤੁਸੀਂ ਕੀ ਉਹਨਾਂ ਦਾ ਪ੍ਰਬੰਧ ਕਰੋਗੇ ਤੇ ਗੱਲ ਅਖੀਰਲੀ ਉਹਨਾਂ ਨੂੰ ਇੱਕ ਗੱਲ ਮੈਂ ਹੋਰ ਕਰਦਾ ਦੇਖੋ ਕਈ ਵਾਰ ਗੱਲ ਕਰਨ ਨੂੰ ਜੀ ਨਹੀਂ ਕਰਦਾ ਪਰ ਕਈ ਵਾਰ ਜਿਹੜੇ ਸੁਣ ਕੇ ਵੀ ਨਾ ਸੁਣੀਆਂ ਕਰਦੇ ਆ ਉਹਨਾਂ ਨੂੰ ਫਿਰ ਦੱਸਣਾ ਵੀ ਪੈਂਦਾ ਇਹ ਗੱਲ ਕਰ ਰਹੇ ਸੀ ਨਾ ਮੈਂ ਕੋਵਿਡ ਦੀ ਗੱਲ ਕੀਤੀ ਵੀ ਕਿਵੇਂ ਇੱਕ ਸਾਲ ਸਵਾ ਸਾਲ ਲੜੇ ਜੂਝੇ ਉਸ ਚੀਜ਼ ਨਾਲ ਚਲੋ ਪਰਮਾਤਮਾ ਨੇ ਕਿਰਪਾ ਕੀਤੀ ਲੁਧਿਆਣਾ ਸਭ ਤੋਂ ਨੰਬਰ 1 ਉਹ 'ਚ ਸੁਰੱਖਿਆ ਕਰਨ 'ਚ ਬਚਾਉਣ 'ਚ ਆਪਣੇ ਲੋਕਾਂ ਨੂੰ ਅਸੀਂ ਕਾਮਯਾਬ ਹੋਏ ਸਾਨੂੰ ਮਾਣ ਫਿਰ ਉਦੋਂ ਬਾਅਦ ਦੂਜੀ ਸਾਡੇ 'ਤੇ ਮੁਸੀਬਤ ਪੈ ਗਈ ਸਾਡੇ 'ਤੇ ਕਿਸਾਨਾਂ ਦੇ ਉਲਟ ਬਿੱਲ ਆ ਗਿਆ ਅਤੇ ਫਿਰ ਕਿੱਥੇ ਸੀ ਤੁਸੀਂ ਆਪਣੇ ਆਪ ਨੂੰ ਕਿਸਾਨ ਮਜ਼ਦੂਰ ਕਹਾਉਂਦੇ ਹੋ ਇੱਕ ਵੀ ਤੁਹਾਡੇ 'ਚੋਂ ਦੱਸੋ ਵੀ ਕੀ ਕੀਤਾ ਤੁਸੀਂ ਮੈਨੂੰ ਮਾਣ ਅੱਜ ਮੈਨੂੰ ਫਕਰ ਆ ਵੀ ਮੈਂ ਸਵਾ ਸਾਲ ਜਿੱਦਣ ਕਿਸਾਨ ਧਰਨਾ ਖਤਮ ਕਰਕੇ ਉੱਠੇ ਉਦੋਂ 3 ਦਿਨਾਂ ਬਾਅਦ ਫੁੱਟਪਾਥ 'ਤੇ ਦਿੱਲੀ ਦੇ ਫੁੱਟਪਾਥ 'ਤੇ ਇੱਕ ਸਾਲ ਕਿਸਾਨਾਂ ਦੇ ਹੱਕ 'ਚ ਜੰਤਰ ਮੰਤਰ ਫੁੱਟਪਾਥ 'ਤੇ ਇੱਕ ਸਾਲ ਦਿਨ ਤੇ ਰਾਤ ਕਿਸੇ ਏਸੀਆਂ 'ਚ ਨਹੀਂ ਜਿਵੇਂ ਤੁਸੀਂ ਕੋਠੀਆਂ 'ਚ ਨਿਕਲ ਹੀ ਨਹੀਂ ਸਕਦੇ ਬਾਹਰ ਉੱਥੇ ਹੀ ਰੋਟੀ ਉੱਥੇ ਹੀ ਖਾਣਾ ਉੱਥੇ ਹੀ ਜਨਮ ਦਿਨ ਉੱਥੇ ਹੀ ਨਵਾਂ ਸਾਲ ਉੱਥੇ ਮਨਾਇਆ ਆਪਣੇ ਬੱਚਿਆਂ ਨਾਲ ਇੱਕ ਸਾਲ ਤੁਸੀਂ ਮੈਨੂੰ ਸਵਾਲ ਕਰੋਗੇ ਮਤਲਬ ਮੇਰੀ ਆਦਤ ਨਹੀਂ ਕਦੇ ਮੈਂ ਇਹ ਗੱਲਾਂ ਕਰਾਂ ਦੱਸਾਂ ਕਿਉਂਕਿ ਜਿਨ੍ਹਾਂ ਨੇ ਲੋਕਾਂ ਨੇ ਸਾਨੂੰ ਬਣਾਇਆ ਉਹਨਾਂ ਖਾਤਰ ਅਸੀਂ ਕਰਨਾ ਸਾਡੀ ਡਿਊਟੀ ਹੈ ਤੁਹਾਨੂੰ ਮੈਂ ਇਹ ਤਾਂ 3-1 ਸਾਲਾਂ ਦਾ ਹਿਸਾਬ ਦਿੱਤਾ ਹੈ ਵੀ ਸਵਾ ਸਾਲ ਤੋਂ ਉੱਤੇ ਕੋਵਿਡ 'ਚ ਨਿਕਲ ਗਿਆ ਇੱਕ ਸਾਲ ਤੋਂ ਉੱਤੇ ਫੁੱਟਪਾਥ 'ਤੇ ਬੈਠੇ ਨੇ ਕਿ ਕਿਸਾਨਾਂ ਦੇ ਬਿੱਲ ਵਾਪਸ ਕਰਾਏ ਅਤੇ ਤੁਸੀਂ ਸ਼ਕਨੀ ਮਕਨੀ ਤੁਹਾਨੂੰ ਪਤਾ ਕੀ ਆ ਮਸਤ ਹੋ ਜਾਂਦੇ ਹੋ ਉਦੋਂ ਬਾਅਦ ਤੁਹਾਨੂੰ ਕੋਈ ਪਤਾ ਨਹੀਂ ਰਾਤਾਂ ਨੂੰ ਗੇਟ ਭੰਨ ਰਹੇ ਆ ਲੋਕ ਕੀ ਕਰ ਰਹੇ ਆ ਉਹ ਹਾਲਾਤ ਸਾਰੇ ਚੈਨਲਾਂ 'ਤੇ ਚੱਲ ਰਹੇ ਆ ਤੁਹਾਡੇ ਵੀ ਵੀਡੀਓ ਤੁਸੀਂ ਆਪ ਹੀ ਫੇਸਬੁੱਕ 'ਤੇ ਪਾਈ ਆ ਵੀ ਰਾਤ ਨੂੰ ਅੱਗ ਨੂੰ ਬਗੈਰ ਪਾਣੀ ਤੋਂ ਬੁਝਾਈ ਜਾਂਦੇ ਹੋ ਉਹ ਵੀ ਤਾਕਤ ਤੁਹਾਡੇ ਕੋਲ ਆ ਕਿਉਂਕਿ ਬਦਲਾਅ ਤੋਂ ਬਗੈਰ ਵਾਲੇ ਤੁਸੀਂ MLA ਹੋ ਮਤਲਬ ਕਰਾਮਾਤ ਨੇ ਬਈ ਤੁਹਾਡੇ ਕੁਛ ਤਾਕਤਾਂ ਨੇ ਜਿਹੜੀਆਂ ਕੁਛ ਵੱਖ ਦਿੱਤੀਆਂ ਉਹ ਦੇਖਿਓ ਜ਼ਰਾ ਵੀਡੀਓ ਅਤੇ ਸਾਰਿਆਂ ਨੂੰ ਸਿਖਾਇਓ ਵੀ ਬਗੈਰ ਪਾਣੀ ਪਾਏ ਤਾਂ ਅੱਗ ਕਿਵੇਂ ਬੁਝਾਈ ਜਾਂਦੀ ਹੈ ਕੋਵਿਡ ਦੌਰਾਨ ਸਾਡੀਆਂ ਆਟੋਮੈਟਿਕਲੀ ਜਿਹੜੀਆਂ ਤਨਖਾਹਾਂ ਨੇ ਉਹ ਸੈਂਟਰ ਸਰਕਾਰ ਨੇ ਅੱਧ ਤੋਂ ਵੱਧ ਜਿਹੜੀਆਂ ਉਹ ਘੱਟਤੀਆਂ ਸੀ ਇਸੇ ਤਰੀਕੇ ਨਾਲ ਸਾਡੇ MLA ਸਹਿਮਾਨਾਂ ਨੇ ਤਕਰੀਬਨ ਉਸ ਵੇਲੇ ਕੋਵਿਡ ਦੇ ਦੌਰਾਨ ਸਾਲ ਸਾਲ ਦੀ ਆਪਣੀ ਤਨਖਾਹ ਹੈ ਜਿਹੜੀ ਉਹ ਦਿੰਦੇ ਰਹੇ ਨੇ ਅਤੇ ਤੁਸੀਂ ਵੀ ਇੱਕ ਸ਼ੁਰੂਆਤ ਚੰਗੀ ਕਰੋ ਕਿਉਂਕਿ ਬਦਲਾਅ ਤੋਂ ਬਾਅਦ ਤੁਸੀਂ ਆਏ ਹੋ ਅਤੇ ਤੁਸੀਂ ਘੱਟੋ ਘੱਟ ਇੱਕ ਇੱਕ ਸਾਲ ਦੀ ਕਿਉਂਕਿ ਨੁਕਸਾਨ ਐਡਾ ਵੱਡਾ ਹੈ ਤੁਹਾਡੇ ਏਰੀਆ 'ਚ ਤੁਸੀਂ ਇੱਕ ਇੱਕ ਸਾਲ ਦੀ ਜਿਹੜੀ ਤਨਖਾਹ ਹੈ ਕਿਉਂਕਿ ਅਸੀਂ ਤਾਂ ਕੋਵਿਡ ਵੇਲੇ ਸਭ ਨੇ ਕੀਤਾ ਸੀ ਜਿੰਨਾ ਕੁਛ ਕਰ ਹੋਇਆ
पर तुसी अपने हुण एमएलए बने हो नवे बने हो तो एक एक साल की तनखा जरूर लोगों अपने चाहे सीएम रिलीफ फंड च दे दो चाहे कोई इत्थे रिलीफ फंड है जिहड़ा उच बनिया होया उत्थे दे दो ते इह शुरुआत चंगी थोनू सारे एमएलएआं नू जरूर करनी चाहीदी है क्योंकि असी इह काम सारिआं ने कोविड वेले साडे कीते सी जिवें एक साडा तकरीबन साल डेढ़ साल साडीआं तनखावां कटदीआं रहीआं ते इन्ने चिर ही साडा एमपी लैंड जिहड़ा फंड आ उह पीएम रिलीफ फंड च अपने ऑटोमैटिक जांदा रहा यह काम भी तुसी करोगे बाकी परसनल गल्लां जद मर्जी नजिठ लिओ जद मर्जी कर लांगे पर जदों काम की गल हुंदी आ ना उदों काम करिया करो जे थोनू लोकां ने जिम्मेवारी दित्ती आ एवें अड़ांबे जे ना लाउंदे फिरो दिखाउण दे मारे कोई इधर नूं कोई उधर नूं इहदे नाल कोई गल नहीं बनदी ग्रिप बनाओ पता होना चाहिए एडमिनिस्ट्रेशन चल रही आ इह कुल इस वेले किसी अफसर ते थोड़ी कोई भी मैं समझदा सुनवाई नहीं थोड़ी किसी अफसर दे नाल थोड़ी कोई तालमेल नहीं टोटल तुसीं कलैप्स हो चुके हो वह हालात जिहड़े आ सामने इस बार लुधियाने दे विच देख ले बगैर मीह पए बगैर पानी दे मौजे गिले करी फिरी गए हो यह सिर्फ तो सिर्फ ये थोड़े छे बंदियां दी नलैकी करके छे बंदियां दी नलैकी करके जिथे मीह नहीं पिया बाकी पंजाब च तां मीह पिया मैं मनदा थोड़े तां मीह नहीं पिया तां तुसीं लवेड़ी फिरदे हो थोड़ा करिए की इन्नी की थोड़ी बुद्धि है चलो तो तुसीं सुनिया कि लुधियाना दे विच की स्थितियां बनियां हुईयां ने और लुधियाना दे विधायक की काम कर रहे ने उस नूं लैके रवनीत बिट्टू दे वल्लों सवाल भी खड़े किए गए ने कई भेद खोलण की कोशिश भी की गई है नाल दे नाल जो आम आदमी पार्टी के विधायकों वल्लों उन्हां उत्ते इल्जाम लगाए गए ने उस दा स्पष्टीकरण दिंदे होए भी बिट्टू नज़र आए ने फिलहाल ये मामला हुण अगे की वादा है प्रतिक्रिया आम आदमी पार्टी के विधायकों की की सामने आती है देखना अपने आप दे विच दिलचस्प होएगा जो भी अपडेट्स होंगे असीं तुहाडे नाल सांझे करते रहांगे तुसीं देश विदेश की ताज़ा जानकारी लई देखते रहो टीवी पंजाब।